ਮੈਨੂੰ ਇਹ ਸੀ ਕਿ ਮੇਰੀ ਜਾਨ ਮਗਰੋਂ ਮੇਰੀ ਜਾਨਾਂ ਜਿਹੜੀਆਂ ਹੈਗੀਆਂ ਉਹ ਸਾਂਭ ਲੈਣ। ਅੱਜ ਜਿੰਨੇ ਜਿੰਨੇ ਬੰਦੇ ਪੂਰੀ ਦੁਨੀਆਂ ਦੇ ਵਿੱਚੋਂ ਜਿਹੜੇ ਆਏ, ਮੈਂ ਸਾਰੀ ਜ਼ਿੰਦਗੀ ਪਤਾ ਨਹੀਂ ਰੱਬ ਦੇ ਅੱਗੇ ਮੱਥਾ ਟੇਕਾਂਗਾ ਕਿ ਨਹੀਂ ਟੇਕਾਂਗਾ, ਤੁਹਾਡਾ ਕਰਜ਼ ਨਹੀਂ ਲਾ ਪਾਵਾਂਗਾ। ਔਰ ਇਹ ਪਰਚਾ ਹੋਇਆ ਵੀ ਤੁਹਾਡੇ ਕਰਕੇ, ਠੋਕ ਕੇ ਕਹਿੰਦਾ। ਔਰ ਇੱਕ ਘੰਟੇ 'ਚ ਅਰੈਸਟ ਹੋਈ ਆ ਦੋ ਬੰਦਿਆਂ ਦੀ, ਇੱਕ ਘੰਟੇ 'ਚ। ਜੇ ਇੱਦਾਂ ਨਹੀਂ ਕਦੇ ਹੋਇਆ, ਜੇ ਤੁਸੀਂ ਨਾ ਆਉਂਦੇ ਨਾ ਤੁਹਾਡਾ ਭਰਾ ਜ਼ੀਰੋ ਸੀ। ਔਰ ਇਨਸਾਨੀਅਤ ਤੇ ਚਪੇੜਾ ਨਹੀਂ ਕਹੂੰਗਾ, ਇਨਸਾਨੀਅਤ ਤੇ ਥੱਪੜ ਸੀ। ਇਹ ਦੋਨਾਂ ਬੰਦਿਆਂ ਕੋਲ ਬਹੁਤ ਰੁਪਈਆ, ਇਹਨਾਂ ਬੰਦਿਆਂ ਨੇ ਮੇਰੇ ਨਾਲ ਕੀ ਕੁਛ ਕੀਤਾ ਮੈਂ ਤੁਹਾਨੂੰ ਜੇ ਜ਼ਿਆਦਾ ਬੋਲੂੰਗਾ ਤਾਂ ਲੋਕਾਂ ਨੇ ਕਹਿਣਾ ਸਟੰਟ ਹੈ। ਫਿਰ ਵੀ ਮੈਂ ਕਹਿੰਦਾ ਇਹ ਪੋਲੀਟੀਕਲ ਮੁੱਦਾ ਨਹੀਂ ਹੈਗਾ, ਮੈਂ ਪੋਲੀਟੀਕਲ ਮੁੱਦੇ ਦਾ ਜ਼ੁਬਾਨ ਤੇ ਨਾਮ ਨਹੀਂ ਲਿਆਂਦਾ। ਅੱਜ ਲੁਧਿਆਣੇ ਦੀ ਹਰ ਪਾਰਟੀ ਦੇ ਬੰਦੇ ਉੱਥੇ ਆ ਕੇ ਬੈਠੇ, ਹਰ ਪਾਰਟੀ ਦੇ, ਉਹਨਾਂ ਨੂੰ ਦੇਖ ਕੇ ਮੇਰੇ ਦਿਲ ਦੇ ਵਿੱਚੋਂ ਜੋ ਆਵਾਜ਼ ਨਿਕਲੀ ਨਾ, ਕੱਲ ਤੋਂ ਸੇਵਾ ਨਹੀਂ ਬੰਦ ਹੋਊਗੀ। ਜਿਹੜੇ ਕੇਸ ਆਊਗੇ ਮੇਰੇ ਕੋਲ, ਜਿਹੜੇ ਮੇਰੇ ਕੋਲ ਕੇਸ ਆਏ ਆ, ਅੱਜ ਮੈਂ ਸੱਚੀ ਹੱਥ ਜੋੜ ਕੇ ਇਹ ਬੰਦੇ ਦਾ ਅਹਿਸਾਨ, ਪੂਰੀ ਪੰਜਾਬ ਪੁਲਿਸ ਸਾਰੀ ਇੱਕ ਪਾਸੇ, ਇਹ ਬੰਦਾ ਇਕੱਲਾ ਇੱਕ ਪਾਸੇ, ਇਹ ਬੰਦੇ ਨੇ ਇਕੱਲੇ ਨੇ ਮੈਨੂੰ ਪੀੜ 'ਚ ਫੜ ਕੇ ਇੱਕ ਗੱਲ ਕਹੀ ਸੀ, ਕਹਿੰਦਾ ਵਰਦੀ ਤਾਂ ਬਹੁਤ ਦੂਰ ਦੀ ਗੱਲ ਆ, ਪਿਸਟਲ ਮੇਰੇ ਹੱਥ ਆ, ਤੇਰੇ ਤੇ ਕੋਈ ਹੰਚ ਨਹੀਂ ਆਊਗੀ। ਇਹ ਬੰਦੇ ਦੇ ਭਰੋਸੇ ਨਾਲ ਮੈਂ ਆਇਆ, ਮੈਨੂੰ ਉਮੀਦ ਨਹੀਂ ਸੀ ਪਰਚਾ ਹੋਊਗਾ, ਜੋ ਸਿੱਧੀ ਜਿਹੀ ਗੱਲ ਆ ਜਿੰਨਾ ਕੁ ਆਪਾਂ ਨੂੰ ਪਤਾ। ਪਰ ਮੈਨੂੰ ਇੰਨੀ ਕੁ ਜਦੋਂ ਅੱਜ ਭਾਅ ਜੀ ਉਹਨਾਂ ਨੇ ਆਪਣੇ ਅਫਸਰ ਮਿਲਾਏ, ਮੈਨੂੰ ਮਿਲ ਕੇ ਲੱਗਿਆ ਯਾਰ ਕਿ ਨਹੀਂ ਤੇਰੀ ਕਦਰ ਹੈ, ਔਰ ਇਹ ਕਦਰ ਪਵਾਈ ਤੁਸੀਂ। ਅੱਜ ਜਿੰਨਾ ਇਕੱਠਾ 'ਚ ਮੈਨੂੰ ਲੱਗਦਾ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ, ਇੱਕ ਛੋਟੀ ਜਿਹੀ ਹਾਈਟ ਦਾ 5 ਫੁੱਟ ਦਾ ਬੰਦਾ ਜਿਹਨੂੰ ਕੋਈ ਨਹੀਂ ਪੁੱਛਦਾ, ਅੱਜ ਉਹਨਾਂ ਨੇ ਪੂਰੀ ਦੁਨੀਆਂ ਨੂੰ ਦੱਸਤਾ ਕਿ ਇੱਕ ਬੰਦੇ ਦੀ ਕਦਰ ਕੀ ਆ। ਮੈਂ ਫਿਰ ਕਹਿੰਦਾ ਮੈਂ ਇਹ ਨਹੀਂ ਕਹੂੰਗਾ ਕਿ ਜੇ ਮੈਨੂੰ ਕੱਲ੍ਹ ਨੂੰ ਕੁਛ ਹੁੰਦਾ ਤਾਂ ਇਹ ਜ਼ਿੰਮੇਦਾਰ ਨੇ ਦੋਨੋਂ, ਮੈਨੂੰ ਜੇ ਕੱਲ੍ਹ ਨੂੰ ਕੁਛ ਹੁੰਦਾ ਮੇਰਾ ਰੋਣਾ ਰੋਣ ਦੀ ਬਜਾਏ ਇਸ ਦੇਸ਼ ਨੂੰ ਸਾਂਭ ਲਿਓ। ਜਿਹੜੀ ਗੱਲ ਤੋਂ ਕਲੇਸ਼ ਪਿਆ ਸੀ ਮੈਂ ਦੱਸ ਦੇਣਾ ਵੀਰੇ, ਮੈਂ ਵੋਟ ਪਾ ਕੇ ਗਿਆ ਘਰੇ ਸ਼ਿਵਪੁਰੀ ਇਲਾਕੇ ਦੇ ਵਿੱਚ, ਅੱਜ ਤੋਂ 1.5 ਸਾਲ ਪਹਿਲਾਂ ਮੈਂ ਪਹਿਲੀ ਵਾਰੀ ਇਹ ਲਾਈਵ ਗੱਲ ਦੱਸਣ ਲੱਗਾ, ਕਿਸੇ ਨੂੰ ਨਹੀਂ ਪਤਾ। ਮੇਰੇ ਫਾਦਰ ਸਾਹਿਬ ਇਲੈਕਸ਼ਨਾਂ 'ਚ ਖੜ੍ਹੇ ਤਾਂ ਮੇਰੇ ਫਾਦਰ ਸਾਹਿਬ ਨੂੰ ਟਿਕਟ ਮਿਲੀ ਬੈਂਸ ਸਾਹਿਬ ਵੱਲੋਂ, ਤਾਂ ਮੇਰੇ ਘਰ ਦੇ ਵਿੱਚ ਕਿਹਾ ਗਿਆ ਕਿ ਬੇਟਾ ਸਪੋਰਟ ਕਰ। ਮੈਂ ਕਿਹਾ ਪਾਪਾ ਮੇਰੇ ਨਾਲ ਜਿਹੜੇ ਚਾਹਣ ਵਾਲੇ ਆ, ਆਸ਼ੂ ਭਰਾ ਹੈ ਜਾਂ ਇਹ ਹੁਸ਼ਿਆਰਪੁਰ ਤੋਂ ਆ ਗਿਆ ਬੰਦੇ, ਮੈਂ ਕਹਿੰਦਾ ਕੈਨੇਡਾ ਤੋਂ ਟਿਕਟਾਂ ਕਰਾ ਲਈਆਂ ਕਿ ਟਿਕਟ ਹੋ ਗਈ ਹੈ, ਬਸ ਆਉਣ ਦਾ ਰਸਤਾ ਝੇਲ ਲਈ ਅਸੀਂ ਆ ਗਏ। ਅਤੇ ਇਹਨਾਂ ਦਾ ਜਿਹੜਾ ਪਿਆਰ ਸੀਗਾ, ਮੈਂ ਕਿਹਾ ਪਾਪਾ ਮੈਨੂੰ ਪਿਆਰ ਕਰਨ ਵਾਲਿਆਂ ਨੇ ਸੋਚਣਾ ਕਿ ਮੈਂ ਸੇਵਾ ਦਾ ਕੰਮ ਪੋਲੀਟਿਕਸ ਲਈ ਕੀਤਾ, ਮੈਂ ਨਹੀਂ ਆਉਣਾ। ਮੇਰੇ ਪਾਪਾ ਨੇ ਸ਼ਾਬਾਸ਼ੀ ਦਿੱਤੀ, ਕੋਈ ਗੱਲ ਨਹੀਂ ਬੇਟਾ ਤੂੰ ਨਾ, ਤੂੰ ਆਪਣੀ ਸੇਵਾ ਦਾ ਕੰਮ ਜਾਰੀ ਰੱਖ। 1.5 ਸਾਲ ਹੋ ਗਏ ਇਸ ਗੱਲ ਨੂੰ, ਮੈਂ ਅੱਜ ਤੱਕ ਵੋਟ ਪਾ ਕੇ ਦੱਸਿਆ ਨਹੀਂ ਮੈਂ ਕਿਹੜੀ ਪਾਰਟੀ ਨੂੰ ਸਪੋਰਟ ਕਰਦਾ। ਇਸ ਤੋਂ ਸੱਚਾ ਬੰਦਾ ਜੇ ਕੋਈ ਹੈਗਾ ਤਾਂ ਹੱਥ ਖੜਾ ਕਰਕੇ ਦੱਸ ਦੇਵੇ। 4 ਰਾਸ਼ਨ ਵੰਡ ਕੇ ਅਗਲਾ 5ਵੀਂ ਵਾਰੀ ਪੋਲੀਟਿਕਸ ਦੇ ਵਿੱਚ ਹੁੰਦਾ। ਹੁਣ ਤੱਕ 3-4 ਲੱਖ ਬੱਚਿਆਂ ਦੀ ਹੈਲਪ ਕਰਕੇ ਟੀਮ ਬਣਾ ਕੇ ਪੋਲੀਟਿਕਸ ਦਾ ਮੂੰਹ ਤੇ ਜ਼ਬਾਨ ਤੇ ਨਾਮ ਨਹੀਂ ਸੀ, ਇਸ ਕਰਕੇ ਕਿ ਮੈਨੂੰ ਪਿਆਰ ਕਰਨ ਵਾਲੇ ਬਹੁਤ ਹੈ। ਅੱਜ ਵੀ ਜਦੋਂ ਮੇਰੇ ਨਾਲ ਧੱਕਾ ਹੋਇਆ, ਮੈਨੂੰ ਉਮੀਦ ਸੀ, ਮੈਨੂੰ ਇਹ ਸੀਗਾ ਕਿ ਲੋਕ ਇਹ ਨਾ ਕਹਿਣ ਸਟੰਟ ਹੈ ਯਾਰ, ਸਟੰਟ ਹੈ, ਸਟੰਟ ਹੈ, ਸਟੰਟ ਸਟੰਟ ਹੁੰਦਾ ਤੇ ਬਾਈ ਮੈਂ ਅੱਜ ਵੀ ਪੋਲੀਟੀਕਲ ਲੀਡਰ ਦੇ ਨਾਲ ਖੜਾ ਹੁੰਦਾ। ਅੱਜ ਮੈਂ ਭਰਾਵਾਂ ਨਾਲ ਖੜਾ ਜਿਹੜੇ ਕਿਸੇ ਨਾ ਕਿਸੇ ਪਾਰਟੀ ਤੋਂ ਬਿਲੋਂਗ ਕਰਕੇ ਬੈਚ ਲਾ ਕੇ ਸੁੱਟ ਕੇ ਆਏ ਕਿ ਵੀਰੇ ਤੇਰੇ ਨਾਲ ਪਹਿਲਾਂ ਵਾਂ। ਅੱਜ ਮੈਂ ਫਿਰ ਸਿਰ ਚੁਕਾ ਕੇ ਮੱਥਾ ਟੇਕਦਾ, ਮੈਂ ਸਾਰੀ ਜ਼ਿੰਦਗੀ ਜਿੰਨਿਆਂ ਨੇ ਅੱਜ ਅਸਲ ਦੇ ਵਿੱਚ ਆ ਕੇ ਪਿਆਰ ਕੀਤਾ, ਮੇਰੀਆਂ ਮਾਵਾਂ ਭੈਣਾਂ ਭਰਾ ਸਾਰੇ ਆਏ, ਮੈਂ ਸਾਰੀ ਜ਼ਿੰਦਗੀ ਕਰਜ਼ ਨਹੀਂ ਲਾ ਪਾਊਂਗਾ ਤੁਹਾਡਾ। ਉਹ ਦੋ ਬੰਦੇ ਅਰੈਸਟ ਹੋ ਗਏ ਆ, ਐਕਚੁਅਲੀ ਮੈਨੂੰ 5 ਦਿਨ ਪਹਿਲਾਂ ਤੋਂ ਹੀ ਪਤਾ ਸੀ ਕਿ ਮੇਰਾ ਪਟਾਕਾ ਪੈਣਾ, ਪਟਾਕੇ ਪੈਣ ਤੋਂ ਤੁਹਾਡਾ ਭਰਾ ਜ਼ਿੰਦਗੀ 'ਚ ਨਹੀਂ ਡਰਦਾ। ਔਰ ਜਿਹੜੀ ਗੱਲ ਤੋਂ ਕਲੇਸ਼ ਪਿਆ, ਇਹਨਾਂ ਨੇ ਮੇਰੇ ਪਾਪਾ ਨੂੰ ਟਾਂਚ ਕੀਤੀ ਕਿ ਤੇਰਾ ਮੁੰਡਾ 2 ਨੰਬਰ ਦਾ ਕੰਮ ਕਰਦਾ, ਮੈਨੂੰ ਇੱਕ ਗੱਲ ਦੱਸੋ ਯਾਰ ਲਾਈਵ ਬਾਈ, ਤੁਸੀਂ ਸਾਰੇ ਗਵਾਹ ਹੋ, 2 ਨੰਬਰ ਦੇ ਕੰਮ ਜਿਹੜਾ ਬੰਦਾ ਕਰਦਾ ਹੋਵੇ ਇੰਨਾ ਘੱਟ ਹੋ ਸਕਦਾ ਉਹਦੇ ਮਗਰ? ਆ ਬੰਦਾ ਉਹ ਬੰਦਾ ਜਿਹੜਾ ਇੱਕ ਕੱਟੜ ਹੈ ਯਾਰ, ਮੇਰੇ ਨਾਲ ਆ ਬੰਦੇ ਨੂੰ 3 ਸਾਲ ਹੋ ਗਏ ਜੁੜੇ, ਆ ਬੰਦਾ 3ਜੀ ਤੋਂ ਮੇਰੇ ਨਾਲ ਹੈ, ਆ ਬੰਦਾ ਮੇਰੇ ਫਾਦਰ ਸਾਹਿਬ ਦੀ ਉਮਰਾਂ ਦੇ ਬੰਦੇ ਮੇਰੇ ਨਾਲ ਖੜੇ ਹੈ, ਇਹ ਬੱਚੇ ਹੈ। ਮੈਂ ਘੱਟ ਬੋਲੂੰਗਾ, ਇਹ ਬੋਲਣਗੇ ਕਿ ਮੈਂ ਕੀ ਚੀਜ਼ ਹਾਂ। ਅਨਮੋਲ ਜੇ ਪੋਲੀਟਿਕਸ ਬਣਾਉਣਾ ਚਾਹੁੰਦਾ ਨਾ ਤਾਂ ਲੁਧਿਆਣਾ ਜਿੱਤਣਾ ਬਹੁਤ ਛੋਟੀ ਗੱਲ ਹੈ, ਅਨਮੋਲ ਲਈ ਛੋਟੀ ਗੱਲ, ਬਿਲਕੁਲ ਛੋਟੀ ਗੱਲ। ਇਹ ਦੁਨੀਆ ਜਿੱਤੀ ਬੈਠਾ ਕਿਉਂਕਿ ਮੇਰਾ ਮਕਸਦ ਸੀ ਮੈਂ ਲੋਕਾਂ ਦਾ ਭਲਾ ਕਰਨਾ। ਮੈਂ ਅੰਮ੍ਰਿਤਸਰ ਦੇ ਵਿੱਚ NGO ਨਹੀਂ ਖੋਲਣੀ ਸੀ, ਮੈਂ ਮੋਗੇ ਦੇ ਵਿੱਚ NGO ਨਹੀਂ ਖੋਲਣੀ ਸੀ। ਅੱਜ ਇਹ ਜਾਨ ਫਿਰਨ ਨੂੰ ਫਿਰਦੇ ਆ ਕਿ ਵੀਰੇ ਤੂੰ ਮਰਨ ਦੀ ਗੱਲ ਨਾ ਕਰ, ਗੋਲੀ ਮੈਂ ਖਾਊਂ ਪਹਿਲਾਂ। ਆ ਗੋਲਡੀ ਭਰਾ ਦਾ ਦੇਣਾ ਮੈਂ ਸਾਰੀ ਜ਼ਿੰਦਗੀ ਨਹੀਂ ਦੇ ਸਕਦਾ, ਜਿਹੜਾ ਪੂਰੀ ਭੀੜ ਛੱਡ ਕੇ ਮੇਰੇ ਨਾਲ ਖੜਿਆ। ਮੈਂ ਕਹਣਾ ਗੋਲਡੀ ਭਾਈ ਤੈਨੂੰ ਇੱਥੋਂ ਮੈਂ ਕੱਢੂੰਗਾ, ਆਪਣਾ ਪੈਰੀ ਹੱਥ ਲਾਉਣ ਤੋਂ ਪਹਿਲਾਂ ਮੈਂ ਆਪਣਾ ਕਸਮ ਲੱਗੀ ਆ। ਜੋ ਹਾਲਾਤ ਦੀ ਟੈਨਸ਼ਨ ਵੀ ਨਹੀਂ ਲਿੱਤੀ, ਜੋ ਹਾਲਾਤ ਉਦੋਂ ਮੈਂ ਦੇਖੇ ਆ ਜਦੋਂ ਬੱਸ ਦੇ ਉੱਤੋਂ ਉਤਰੇ ਆਪਾਂ ਤੇ ਰੋਡ ਤੇ ਰੈਗੂਲਰ ਸਾਡੇ ਨਾਲ ਲਾਠੀ ਚਾਰਜ ਉੱਥੇ ਪੰਪ ਦੇ ਵਿੱਚ ਖੜੇ ਆ, ਉੱਥੇ ਜਦੋਂ ਗੱਡੀ 'ਚ ਬੈਠੇ ਆ, ਮੈਂ ਕਹਣਾ ਭਾਜੀ ਯਾਰ ਮੈਂ ਅੱਖਾਂ ਬਸ ਬਿਆਨ ਨਹੀਂ ਕਰ ਸਕਦਾ, ਮੈਂ ਬਸ ਪੈਰੀ ਹੱਥ ਦੂਰੀ ਯਾਰ ਤੇਰੇ ਫਿਰ ਲਾ ਦੇਣਾ ਬਾਈ। ਨਹੀਂ ਨਹੀਂ ਭਾਜੀ, ਅੱਜ ਮੈਨੂੰ ਭਾਜੀ ਅਸਲੀਅਤ ਆ, ਅੱਜ ਮੈਨੂੰ ਇਹ ਲੱਗ ਰਿਹਾ ਕਿ 100% ਸੇਵਾ ਚੋਂ 1% ਕੀਤੀ ਕੰਮ ਆ ਗਈ। ਇੱਕ ਤਿਨਕਾ ਵੀ ਤੇਰੇ ਵਾਸਤੇ ਮੈਂ ਕੀ ਕੋਈ ਹੱਲੇ ਨਹੀਂ ਕੀਤਾ ਸੀ, ਤੂੰ ਕੋਸ਼ਿਸ਼ ਕਰ ਤੇ ਉਹਨਾਂ ਦਾ ਜਾਨਾ ਦੇ ਨੂੰ ਸਾਰੇ ਪਿਆਰ ਆ ਸਾਰੇ ਅੱਗੇ ਵੀਰਾਂ ਦੇ, ਜਿੰਨੇ ਵੀ ਵਿਦੇਸ਼ਾਂ ਦੇ ਵਿੱਚ ਜਾਂ ਸਾਡੇ ਇੱਥੇ ਮੇਰੇ ਵੀਰ ਨੇ, ਸਾਰੇ ਪਰਚਾ ਦਰਜ ਹੋ ਚੁੱਕਿਆ ਵਾ, ਤੇ ਪਲੀਜ਼ ਮਾਹੌਲ ਨਾ ਖਰਾਬ ਕਰੋ। ਦੇਖੋ ਜੇ ਤੁਸੀਂ ਮਾਹੌਲ ਖਰਾਬ ਕਰੋਗੇ ਤਾਂ ਇਹਦੇ ਵਿੱਚ ਨੁਕਸਾਨ ਵੀਰੇ ਦਾ ਵਾ। ਸਾਡੇ ਐਡਵੋਕੇਟ ਭਾਈ ਦਾ ਵੀ ਬਹੁਤ ਵੱਡਾ
देखो अज अनमोल नू बच्चा बच्चा जानदा जदों ये डीएमसी दे विच जां सीएमसी दे विच जदों ये सेवा करदा ना एक वारी मन हिलदा यार मैं घरे की करदा बैठा पर जदों ਇਹ ਬੰਦਾ ਕਹਿੰਦਾ ਮੈਨੂੰ ਜਾਣਦਾ ਕਿ ਨਹੀਂ ਜਾਣਦਾ ਵੀਰ ਤੇਰੀ ਕੋਈ ਵੀਡੀਓ ਹੋਊ ਜਿਹੜੀ ਨਾ ਦੇਖੀ ਵਾਹਿਗੁਰੂ ਕੋਈ ਵੀਡੀਓ ਹੋਊਗੀ ਜ਼ਰੂਰੀ ਨਹੀਂ ਸਾਰੇ ਸਾਹਮਣੇ ਆਉਣ ਕਈ ਤੇ ਮੈਨੂੰ ਚੰਗੇ ਲੱਗਦੇ ਆ ਮੈਨੂੰ ਬਹੁਤ ਚੰਗੇ ਲੱਗਦੇ ਆ ਇਹੋ ਜਿਹੇ ਲੋਕ ਇਨਸਾਨ ਜਿਹੜੇ ਸਾਡੇ ਪੰਜਾਬ ਨੂੰ ਬਚਾਉਣ ਲਈ ਅੱਗੇ ਨਾ ਮੈਂ ਵਕੀਲ ਹਾਂ ਤੇ ਮੈਂ ਇੱਕ ਮਹੀਨੇ ਤੋਂ ਕੋਰਟ ਨਹੀਂ ਦੇਖੀ ਮੈਂ ਸਪੋਰਟ ਕਰਦਾ ਬੈਂਸ ਦੀ ਪਹਿਲਾਂ ਬੈਚ ਲੱਗਿਆ ਪਰ ਜਦ ਬਾਈ ਦੀ ਲੜਾਈ ਹੋਈ ਮੈਂ ਬੈਚ ਲਾ ਕੇ ਬਾਈ ਦੇ ਨਾਲ ਬਹਿ ਗਿਆ ਸੀਗਾ ਤੇ ਬੈਂਸ ਵੀ ਬਹਿ ਗਿਆ ਨਹੀਂ ਇੱਕ ਮਿੰਟ ਵੀਰ ਨਹੀਂ ਆਪਾਂ ਬੈਚ ਲਾਇਆ ਪੂਰੀਆਂ ਇਲੈਕਸ਼ਨਾਂ ਚ ਨਹੀਂ ਲਾਇਆ ਬਹਿ ਗਏ ਬੈਂਸ ਵੀ ਬੈਠਾ ਸੀ ਮੈਂ ਵੀ ਬੈਠਾ ਸੀ ਬਾਈ ਨੇ ਕਿਹਾ ਸੀ ਇਨਸਾਫ ਮਿਲਣਾ ਚਾਹੀਦਾ ਇੱਕ ਘੰਟੇ ਚ ਦੋ ਬੰਦੇ ਅਰੈਸਟ ਹੋਏ ਨੇ ਇੱਕ ਘੰਟੇ ਚ ਪੌਣੇ 8 ਵਜੇ ਤੇ 1:30 ਵਜੇ ਵੀਰ ਤੂੰ ਫੋਟੋਆਂ ਦੇਖ ਲਈਆਂ ਨਾ ਮੇਰੇ ਵੀਰ ਨੇ ਮੇਰੇ ਵੀਰ ਨੇ ਫੋਟੋਆਂ ਦੇਖੀਆਂ ਪਰਚੇ ਦਾ ਨੰਬਰ ਹੈਗਾ ਐਫ ਆਈ ਆਰ ਨੰਬਰ ਹੈਗਾ 42 ਜਦੋਂ ਮੈਂ ਨੈਟ ਤੇ ਦੇਖ ਸਕਦੇ ਹੋ 42 ਨੰਬਰ ਐਫ ਆਈ ਆਰ ਤੇ 1-2 ਘੰਟੇ ਚ ਨੈਟ ਤੇ ਅਪਡੇਟ ਹੋ ਜੂ ਅਸੀਂ ਬਿਆਨ ਦੇਤੇ ਆ ਤੇ ਜਿਹੜਾ ਮੈਡੀਕਲ ਕਰਵਾਤਾ ਮੈਡੀਕਲ ਆਉਣਾ ਬਾਕੀ ਆ ਠੀਕ ਆ ਮੇਰੇ ਵੀਰ ਤੁਸੀਂ ਸਾਰੇ ਜਣੇ ਹੋ ਮੈਂ ਇੰਨਾ ਪਿਆਰ ਕਦੇ ਕਿਸੇ ਲਈ ਨਹੀਂ ਦੇਖਿਆ ਅੱਜ ਤੁਸੀਂ ਤੇ ਮੈਂ ਚਾਹਣਾ ਜਿੰਨਾ ਤੁਸੀਂ ਪਿਆਰ ਦਿਖਾਇਆ ਇਹ ਅਨਮੋਲ ਦੇ ਨਾਲ ਰੋ ਪਰ ਆਪਾਂ ਮਾਹੌਲ ਨਹੀਂ ਖਰਾਬ ਕਰਨਾ ਉੱਥੇ ਜੋ ਅਨਮੋਲ ਸੇਵਾ ਕਰਦਾ ਹਸਪੀਟਲਾਂ ਦੇ ਵਿੱਚ ਆਪਾਂ ਉੱਥੇ ਐਂਬੂਲੈਂਸਾਂ ਦਾ ਰਾਹ ਰੋਕਿਆ ਨਾਰੇ ਲਾ ਰਹੇ ਆ ਉਹਦੇ ਐਂਟੀ ਚੱਲਣ ਲੱਗ ਪਏ ਇਹ ਪੁਲਿਸ ਵੀਰ ਇਹ ਵੀਰ ਦੇ ਤੁਸੀਂ ਪੈਰੀ ਹੱਥ ਲਾਉਨੇ ਹੋ ਮੈਂ ਜ਼ਿੰਮੇਵਾਰੀ ਲੈਣਾ ਇਹ ਲਾਉਦਾ ਜਿਹੜੇ ਨਹੀਂ ਕਢਾਈ ਮੈਂ ਉਹੀ ਕਹਿੰਦਾ ਕਿ ਮੈਂ ਵੀਰੇ ਗੱਲ ਤਾਂ ਸੁਣ ਲਓ ਮੈਂ ਉਹੀ ਕਿਹਾ ਕਿ ਉੱਥੇ ਜਿਹੜੇ ਕਈ ਬੰਦੇ ਆਪਣੇ ਚੋਂ ਨਹੀਂ ਸੁਣਦੇ ਉਹਨਾਂ ਨੂੰ ਇੰਨਾ ਸੀ ਕਿ ਪਤਾ ਨਹੀਂ ਕੀ ਹੋ ਗਿਆ ਕੀ ਹੋ ਗਿਆ ਠੀਕ ਆ ਹੌਲੀ ਹੌਲੀ ਸਮਝਾ ਸਮਝਾ ਗਲੇ ਬਹਿ ਗਏ ਨਹੀਂ ਆਵਾਜ਼ ਪਹੁੰਚਦੀ ਸੀ ਇੰਨੀ ਭੀੜ ਆ ਉੱਥੇ ਆਪਾਂ 10 20 100 50 ਗਿਣਤੀ ਨਹੀਂ ਹੁੰਦੀ ਸੀ ਅਨਮੋਲ ਜੀ ਅੱਜ ਪੰਜਾਬੀਆਂ ਨੇ ਨਾ ਸ਼ਹੀਦਾਂ ਦਾ ਮਾਣ ਪਿਆਰ ਰੱਖ ਲਿਆ ਤੁਸੀਂ ਬਸ ਇਲੈਕਸ਼ਨਾਂ ਤੋਂ ਥੱਕੇ ਇਨਸਾਨੀਅਤ ਅੱਜ ਇਨਸਾਨੀਅਤ ਦੀ ਤੁਸੀਂ ਮਿਸਾਲ ਕਾਇਮ ਕਰਦੀ ਹੈ ਜ਼ਿੰਦਗੀ ਦੇ ਵਿੱਚ ਮੰਗਦੇ ਸੀ ਕਿੱਥੇ ਅੱਜ ਕਿੰਨੇ ਘਰ ਕਿੰਨੇ ਘਰਾਂ ਦੇ ਚਿਰਾਗ ਬੁਝਨੇ ਸੀ ਜਾਂ ਬੰਦ ਹੋ ਜਾਣੇ ਸੀ ਉਹਨੂੰ ਤੁਸੀਂ ਮਤਲਬ ਇੱਕ ਚੰਗਿਆਰੀ ਦੇ ਕਹਿਣਾ ਇੱਕ ਐਸਾ ਭਾਵਨਾ ਇੱਕੋ ਗੱਲ ਸੀ ਅੱਜ ਜੇ ਅੱਜ ਅਨਮੋਲ ਨੂੰ ਇਨਸਾਫ ਮਿਲ ਗਿਆ ਤਾਂ ਮਾਵਾ ਕਹੂੰਗੀ ਕਿ ਚੱਲ ਅਨਮੋਲ ਦੇ ਰਸਤੇ ਤੇ ਤੇਰੇ ਨਾਲ ਇਨਸਾਫ ਹੋਊਗਾ ਸੱਚਾਈ ਹੈ ਬਿਲਕੁਲ ਜੇ ਅੱਜ ਇਨਸਾਫ ਨਾ ਮਿਲਦਾ ਨਾ ਤਾਂ ਮਾਵਾ ਨੇ ਇਹ ਕਹਿਣਾ ਸੀ ਉਹ ਤਕੜੇ ਬੰਦੇ ਸਰਮਾਏਦਾਰ ਵੀ ਉਹਦੇ ਨਾਲ ਕੀ ਹੋ ਗਿਆ ਮੈਨੂੰ ਪਤਾ ਕੌਣ ਆ ਮੈਂ ਸ਼ਕਲਾਂ ਵੀ ਨਹੀਂ ਜਾਣਦਾ ਉਹ ਅੰਦਰ ਬੈਠੇ ਆ ਤੁਹਾਡੇ ਕਰਕੇ ਅੰਦਰ ਬੈਠੇ ਨੇ ਅੱਜ ਕੱਠ 'ਚ ਬਹੁਤ ਦਮ ਹੈ ਬਹੁਤ ਬਹੁਤ ਏਕਤਾ 'ਚ ਕਹਿੰਦੇ ਬਲ ਹੁੰਦਾ ਤੁਸੀਂ ਏਕਤਾ ਦਿਖਾਤੀ ਕਿ ਇੱਕ ਆਮ ਇਨਸਾਨ ਕੀ ਕਰ ਸਕਦਾ ਪੈਸੇ ਪੂਸੇ 'ਚ ਕੋਈ ਤਾਕਤ ਨਹੀਂ ਤਾਕਤ ਪਿਆਰ 'ਚ ਲੋਕਾਂ ਦੇ ਪਿਆਰ ਦੇ ਅੱਜ ਲੋਕਾਂ ਦੇ ਪਿਆਰ ਕੰਮ ਹੋ ਗਿਆ ਆਪਣਾ ਪਰਚਾ ਦਰਜ ਹੋ ਗਿਆ ਐਫ ਆਈ ਆਰ ਨੰਬਰ ਆਪਣੇ ਕੋਲ ਆ ਤੇ ਅਨਮੋਲ ਵੀਰ ਨੂੰ ਕੁਛ ਨਹੀਂ ਹੋਊਗਾ ਇੰਨੇ ਜਿਹਦੇ ਭਰਾ ਸੁੱਖਾਂ ਸੁੱਖਣ ਵਾਲੇ ਹੋਣ ਉਹਨੂੰ ਕੀ ਹੋ ਸਕਦਾ ਯਾਰ ਬਾਜੀ ਕੋਈ ਵੀ ਹੋ ਸਕਦਾ ਬਾਜੀ ਹੱਥ ਜੋੜ ਕੇ ਬਿਨਾ ਕਿਸੇ ਗੱਲ ਨਹੀਂ ਕੀਤੀ ਆ ਤੁਸੀਂ ਬੜੀ ਦੂਰੋਂ ਦੂਰੋਂ ਆਇਓ ਰਿਕੁਐਸਟ ਆ ਕਿ ਸਾਰੇ ਮੇਰੇ ਵੀਰ ਹੁਣ ਪਿਆਰ ਦੇ ਨਾਲ ਪਿਆਰ ਦਾ ਸਬੂਤ ਦੇਣਾ ਜੇ ਪਿਆਰ ਦਾ ਅਨਮੋਲ ਵੀਰੇ ਨੂੰ ਤਾਂ ਪਲੀਜ਼ ਆਪਣੇ ਆਪਣੇ ਘਰਾਂ ਨੂੰ ਚਲੇ ਜਾਓ ਮਾਹੌਲ ਨਾ ਖਰਾਬ ਕਰੋ ਜੇ ਤੁਸੀਂ ਪਿਆਰ ਕਰਦੇ ਹੋ ਗਿਫਟ ਆ ਇੱਕ ਤਰ੍ਹਾਂ ਦਾ ਤੁਸੀਂ ਪਲੀਜ਼ ਘਰਾਂ ਨੂੰ ਚਲੇ ਜਾਓ ਜਿਹੜਾ ਇੱਕ ਬੰਦਾ ਉੱਥੇ ਭੀੜ ਦੇ ਵਿੱਚ ਰਿਕਸ਼ੇ ਵਾਲਾ ਬੰਦਾ ਸਪੋਰਟ ਕਰ ਰਿਹਾ ਸੀ ਮੈਨੂੰ ਰੱਬ ਦੀ ਸੌਂ ਮੈਂ ਇਸ ਕਾਬਲ ਨਹੀਂ ਸੀ ਜਿੰਨਾ ਤੁਸੀਂ ਪਿਆਰ ਦਿੱਤਾ ਮੈਂ ਸੌਂ ਖਾਨਾ ਜਿਸ ਦਿਨ ਮੇਰੇ ਦਿਮਾਗ ਦੇ ਵਿੱਚ ਤੁਹਾਡੇ ਨਾਲ ਗੱਦਾਰੀ ਜਾਂ ਕਿਸੇ ਦੇਸ਼ ਨਾਲ ਗੱਦਾਰੀ ਆਪਣੀ ਸਪੋਰਟਰਸ ਨਾਲ ਗੱਦਾਰੀ ਦਾ ਦਿਮਾਗ ਚਾਹਵੇ ਵੀ ਨਾ ਮੇਰਾ ਐਂਡਲਾ ਸਾਹ ਹੋਵੇ ਕਿ ਮੈਂ ਛੱਡ ਹੀ ਦਵਾਂ ਇਹ ਦੁਨੀਆ ਤੁਹਾਡੇ ਨਾਲ ਧੋਖਾ ਨਹੀਂ ਹੋਊਗਾ ਕਦੀ ਜ਼ਿੰਦਗੀ ਦੇ ਵਿੱਚ ਜਦੋਂ ਤੱਕ ਮੇਰੇ ਸਾਹ ਹੈ ਬਾਕੀ ਮੇਰੇ ਜਾਣ ਤੋਂ ਬਾਅਦ ਜ਼ਰੂਰ ਸਾਂਭ ਲਿਓ ਇਸ ਦੇਸ਼ ਨੂੰ ਉਹ ਨਹੀਂ ਬਾਰ ਬਾਰ ਗੱਲ ਅਸੀਂ ਬਿਆਨ ਲਿਖਾ ਦਈਏ ਅਸੀਂ ਹੁਣ ਅਸੀਂ ਬਿਆਨ ਲਿਖਾਉਣ ਲੱਗੇ ਹਾਂ ਤੁਹਾਨੂੰ ਟਾਈਮ ਚਾਹੀਦਾ ਤੇ ਪਲੀਜ਼ ਹੁਣ ਲਾਈਨ ਸਾਰੇ ਹੋਏ ਆ ਤੇ ਤੁਸੀਂ ਇੰਨੀ ਦੇਰ ਬੈਠੇ ਹੋ ਕਿ ਬਾਈ ਤੁਹਾਨੂੰ ਮਿਲਣਾ ਚਾਹੁੰਦਾ ਸੀ ਤੁਹਾਡਾ ਪਿਆਰ ਜਿਹੜੇ ਭਰਾ ਮੇਰੇ ਆਏ ਆਪਣਾ ਟਾਈਮ ਕੱਢ ਕੇ ਬਹੁਤ ਦੂਰੋਂ ਦੂਰੋਂ ਆਏ ਇੱਕ ਬਾਈ 120 ਕਿਲੋਮੀਟਰ ਤੋਂ ਆਇਆ ਹੋਇਆ ਬਾਈ ਹੁਸ਼ਿਆਰਪੁਰ ਤੋਂ ਆ ਗਿਆ ਬਾਈ ਕਿੱਥੋਂ ਸਾਰੀ ਬਾਈ ਖੜੇ ਕੋਰੀ ਚੜ੍ਹ ਕੇ ਇੱਥੋਂ ਸਾਰਿਆਂ ਦਾ ਬਾਈ ਥੈਂਕ ਯੂ ਕਰਾ ਦੇ ਯਾਰ ਬਾਈ ਥੈਂਕ ਯੂ ਸਾਰਿਆਂ ਦਾ ਸਾਰੇ ਵੀਰਾਂ ਦਾ ਆਉਣ ਲਈ ਹੱਥ ਜੋੜ ਕੇ ਬੇਨਤੀ ਸਾਰੇ ਤੁਹਾਡੇ ਬਾਈ ਆਪਣੇ ਆਪਣੇ ਘਰੇ ਚਲ ਜਾਓ ਪਟਿਆਲਾ ਖੋਲ ਦਿਓ ਕਹਿ ਦਿਓ ਜਿਹੜਾ ਬੰਦ ਹੋ ਗਿਆ ਪਟਿਆਲਾ ਖੋਲ ਦਿਓ ਬਾਈ ਮੈਨੂੰ ਮਾਣ ਸੀ ਤੁਹਾਡੇ ਤੇ ਮੈਂ ਤਾਂ ਹੀ ਤੁਹਾਡੇ ਨਾਲ ਲਾਈਵ ਹਾਂ ਮੈਂ ਕਦੀ
ਜਦੋਂ ਬੰਦੇ ਦੇ ਕਿਸੇ ਪੰਗਾ ਪੈਂਦਾ ਲੀਡਰ ਕੋਲ ਜਾਂਦਾ ਮੈਨੂੰ ਰੱਬ ਦੀ ਸੋਹ ਮੈਂ ਲਾਈਵ ਹੋਇਆ ਸੀ ਮੈਨੂੰ ਪਤਾ ਸੀ ਕਿ ਮੇਰੀ ਕਿਸੇ ਨੇ ਨਹੀਂ ਸੁਣਨੀ ਮੇਰੀ ਸੁਣਨੀ ਤਾਂ ਮੇਰੇ ਸਪੋਰਟਰਾਂ ਨੇ ਸੁਣਨੀ ਇਹਨੂੰ ਕੋਈ ਪਬਲਿਕ ਸਟੰਟ ਨਾ ਸਮਝੀਓ ਮੈਂ ਕਿਸੇ ਨਾਲ ਕੁਛ ਨਹੀਂ ਲੈਣਾ ਦੇਣਾ ਕੱਲ੍ਹ ਮੈਂ ਮਰੀਜ਼ ਉੱਦਾਂ ਹੀ ਦੇਖਾਂਗਾ ਜਿੱਦਾਂ ਦੇਖਦਾ ਸੀ ਔਰ ਬੇਨਤੀ ਹੈ ਕਿ ਆਪਣੇ ਜਿਹੜੇ ਚੰਗੇ ਬੰਦੇ ਉਹਨਾਂ ਨੂੰ ਸਪੋਰਟ ਕਰੋ ਅੱਜ ਜਿਨ੍ਹਾਂ ਦੇ ਮੇਰੇ ਦਿਲ ਚਾਸ਼ੂ ਭਾਜੀ ਗਿਲਾ ਸ਼ਿਕਵਾ ਸੀ ਨਾ ਕਿ ਇਹ ਬੰਦਾ ਗਲਤ ਆ ਮੇਰੇ ਨਾਲ ਛਾਬੜਾ ਹੈਲਪਿੰਗ ਹੈਂਡ ਵਾਲਾ ਗੁਰਪ੍ਰੀਤ ਭਾਜੀ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਕੀਤਾ ਉਹਨਾਂ ਨੇ ਮੈਂ ਸਾਰੀ ਜ਼ਿੰਦਗੀ ਨਹੀਂ ਦੇਣਾ ਦੇ ਸਕਦਾ ਰੰਧਾਵਾ ਭਾਈ ਰੰਧਾਵਾ ਵੀਰਾ ਆਓ ਮੇਰੀ ਜੇ ਕਿਸੇ ਨੂੰ ਕੋਈ ਕੰਮ ਨਾ ਗਿਲਾ ਸ਼ਿਕਵਾ ਵੈਸੇ ਚਲੋ 0.1% ਹੈ ਆ ਮੇਰੇ ਉਹ ਚਿਹਰੇ ਆ ਜਿਹੜੇ ਮੇਰੇ ਨਾਲ 24/7 ਰਹਿੰਦੇ ਆ ਐਨ ਜੀ ਓ ਦਾ ਕੰਮ ਇਹਨਾਂ ਤੋਂ ਸ਼ੁਰੂ ਹੁੰਦਾ ਇਹਨਾਂ ਤੋਂ ਖਤਮ ਹੁੰਦਾ ਇਹ ਸਾਰੇ ਬੰਦੇ ਉਹ ਹੈ ਇਹਨਾਂ ਨੂੰ ਕਦੀ ਇਕੱਲੇ ਰੋਕ ਕੇ ਵੀ ਪੁੱਛ ਲਿਓ ਕਿ ਇਸ ਐਨ ਜੀ ਓ ਦੇ ਵਿੱਚ ਕੀ ਘਪਲਾ ਇਹ ਇਤਿਹਾਸ ਰਚਿਆ ਗਿਆ ਗੋਰਿਆਂ ਦੇ ਵਿੱਚ ਲਿਖੀ ਗਈ ਐਨ ਜੀ ਓ ਜਾਂ ਤਾਂ ਇਹਦਾ ਮੁਕਾਬਲਾ ਕਰ ਲਓ ਜੇ ਜ਼ਿਆਦਾ ਗਰਮੀ ਹੈ ਕੰਪੀਟੀਸ਼ਨ ਕਰੋ ਇਹਦਾ ਦੂਜੀ ਖੋਲੋ ਜਾਂ ਸਪੋਰਟ ਕਰੋ ਇੱਦਾਂ ਕਿੱਚੜ ਨਾ ਖੇਲੋ ਜੇ ਕਿਸੇ ਨੂੰ ਕੋਈ ਦਿੱਕਤ ਤਾਂ ਸੱਦਾ ਕੇ ਹਿੱਕ ਤੇ ਟਕਰੋ ਤੁਹਾਡੀ ਇੱਕ ਇੱਕ ਗੱਲ ਦੇ 100-100 ਜਵਾਬ ਦੇਵਾਂਗੇ ਜੇ ਕਿਤੇ ਮੈਂ ਕੁਛ ਪੁੱਛ ਲਿਆ ਅੱਗੋਂ ਦੀ ਵੈਸੇ ਜੋ ਅੱਜ ਇਹ ਹੋਇਆ ਨਾ ਇਹ ਸਭ ਕੁਛ ਜੋ ਵੀ ਇਨਸਾਫ ਹੋਇਆ ਹੋਇਆ ਤੁਹਾਡੇ ਕਰਕੇ ਹੀ ਹੈ ਇਸ ਜੇ ਮੰਨੋ ਨਾ ਮੰਨੋ ਸਭ ਕੁਛ ਤੁਹਾਡੇ ਕਰਕੇ ਹੋਇਆ ਤੁਸੀਂ ਮੇਰੇ ਨਾਲ ਨਾ ਹੁੰਦੇ ਉੱਥੇ ਬੈਠੇ ਬਾਕੀ ਗੱਲ ਰਹੀ ਐਂਬੂਲੈਂਸ ਉੱਥੇ ਰੁਕੀਆਂ ਮੈਂ ਪਹਿਲੀ ਵਾਰੀ ਜ਼ਿੰਦਗੀ ਦੇ ਵਿੱਚ ਧਰਨਾ ਲਾਇਆ ਪਹਿਲੀ ਵਾਰੀ ਜਦੋਂ ਮੈਨੂੰ DMC ਤੋਂ ਕੱਢਿਆ ਸੀ ਮੈਨੂੰ ਬਹੁਤ ਫੋਨ ਆਏ ਸੀ ਵੀਰੇ DMC ਬਲੋਕ ਕਰਨਾ ਮੈਂ ਕਿਹਾ ਨਾ ਮਰੀਜ਼ਾਂ ਦਾ ਨੁਕਸਾਨ ਨਹੀਂ ਕਰਨਾ ਕੋਈ ਨਹੀਂ ਵੀਰੇ ਮੈਂ ਬਾਕੀਆਂ ਵਰਗਾ ਨਹੀਂ ਹੈਗਾ ਪਰ ਅੱਜ ਜਦੋਂ ਮੇਰੇ ਫਾਦਰ ਸਾਹਿਬ ਤੇ ਹੱਥ ਚੱਕਿਆ ਮੇਰੇ ਤੇ ਹੱਥ ਚੱਕਿਆ ਕਹਿੰਦੇ ਤੈਨੂੰ 2 ਦਿਨਾਂ 'ਚ ਗੈਪ ਕਰਾਂਗੇ ਮੈਨੂੰ ਮੂੰਹ ਤੇ ਕਹਿ ਕੇ ਗਈ ਕਹਿੰਦੇ ਤੇਰੇ ਤੇ ਇੰਨੀਆਂ ਚਪੇੜਾਂ ਮਾਰਾਂਗੇ 1.5 ਫੁੱਟੀਆ ਜਾਂ ਤੂੰ ਹਾਲ ਦੇਖੇਗਾ ਆਪਣਾ ਕੀ ਕਰਨਾ ਤਾਂ ਮੈਂ ਹੁਣ ਉਹੀ 1.5 ਫੁੱਟੀਆ ਖੜਾ ਆ ਜਿਹੜੇ ਭਰਾ ਖੜੇ ਹਾਈਟ ਆ ਵੱਡੀ ਵਾਲੇ ਬਾਕੀ ਨੁਕਸਾਨ ਨਾ ਪਹੁੰਚੇ ਐਂਬੂਲੈਂਸ ਵਗੈਰਾ ਕੋਈ ਵੀ ਇਸ ਤਰ੍ਹਾਂ ਦਾ ਨਹੀਂ ਕਰਨਾ ਪਰਚਾ ਦਰਜ ਹੋ ਚੁੱਕਿਆ ਵਾ ਅਸੀਂ ਹੁਸ਼ਿਆਰਪੁਰ ਵੀ ਖੋਲ ਦੋ ਹੁਸ਼ਿਆਰਪੁਰ ਮੋਗਾ ਜਿੱਥੇ ਵੀ ਇਨਸਾਨੀਅਤ ਦਾ ਪ੍ਰੂਫ ਦਿੱਤਾ ਬਾਈ ਨਹੀਂ ਅੱਜ ਇਨਸਾਨੀਅਤ ਮਰ ਜਾਣੀ ਸੀਗੀ ਅਸੀਂ ਵੀ ਸੋਚ ਰਹੇ ਸੀ ਲਾਈਵ ਆਉਂਦੇ ਆਉਂਦੇ ਵੀ ਜੇ ਅੱਜ ਕਿਤੇ ਯਾਰ ਪਿਆਰ ਨਾ ਦਿੱਤਾ ਉਹ ਮਾਵਾਂ ਦੀਆਂ ਦੁਆਵਾਂ ਭੈਣਾਂ ਦੀਆਂ ਦੁਆਵਾਂ ਇਹਨਾਂ ਨੂੰ ਤਾਂ ਲੈ ਕੇ ਬਹਿ ਜਾਣਗੀਆਂ ਤੁਸੀਂ ਇੱਕ ਚੀਜ਼ ਮੇਰਾ ਵੀਰ ਦੇਖ ਲਓ ਜਿਹੜਾ ਬੰਦਾ ਸੇਵਾ ਕਰਦਾ ਸੀ